अस्सलाम वालेकुम जी, जय सर संधु जी। अज वीडियो है जी ट्रैक्टर फैन यूट्यूब चैनल की। गिल फार्म तुहानू जी विजिट करवाना है, तो असल वीडियो का लिंक जरा डिस्क्रिप्शन तुम दे देंगे, उतों जाके तुसी चैनल विजिट कर सकते हैं। ट्रैक्टर तो वाह वाह खड़े है जी, तो खड़े भी रंग बिरंगे है। हाँ जी दोस्तों, बहुत बहुत स्वागत है जी अपने चैनल पर। तो अज आप पहुँचे हैं जी गिल फार्म, तो 8 ट्रैक्टर है जी इन्हों को। इन्हों का आप रिव्यू करा जी अज। इन को बाही भी कोई हैगी है जी 150 एकड़ की, तो कुछ ठेके से लेंदे जी, कुछ आपदी इन्हों को। बाकी ये चला जी बेलर, मेन मकसद अपना बेलर का प्रमोट करना, उन्होंने प्रमोट करना बेलर न, क्योंकि जोड़ा बेलर का कम है जी पंजाब च वध तो वध होवे तां वातावरण जिहड़ा साफ रहे जी, अग घट तो घट लगे, ये मेन मकसद अपना हो गया जी। तो आओ जी, सत श्री अकाल जी। तो नाम दसो जी। मेरा नाम है हरमन। बंदियां दी गल बात सुनते हैं, पिंड लंडे रोडे जिला मुक्तसर तहसील। कोई गल होई ते अंत करांगे। तो आपां जिहड़ा ये बेलरां दा कम है जी, किन्ने चिर तो कर रहे हैं जी? ये वैसे तो जी वड्डे भरा नूं हो गए 7 साल, करतार दा बेलर नवां नवां आया सी उदों उदों का शुरू किया। ठीक है जी। बट जो एक्चुअल असं न्यू हॉलैंड के बिल्डर ट्राई किए, ये सानू हो गए 3 साल चल पाया सूँ ऐतकी। ठीक है जी। ऐतकी 3 सीजन सही साडा लगना। ऐतकी अपने को 3 बिल्डर ने न्यू हॉलैंड के। न्यू हॉलैंड स्केयर बिल्डर, स्केयर बिल्डर। ऐतकी आप लैना राउंड बिल्डर, राउंड बिल्डर। हाँ हाँ, आप वीडियो दोस्तों थोड़ा मैं दिखाऊंगा क्लाश कंपनी का राउंड बिल्डर, वो शॉर्ट मैं एंड पाऊंगा। वो ट्रैक्टर है नहीं सी अज, ये 3 बिल्डर जी नहीं। तो ट्रैक्टर अज चल रहा बेलर से करके इन्होंने शामिल है नहीं गा, वो तुसी लास्ट के देखियो। तो किमें जी बेलर का काम जो अपने होर किसान भरा है उन्होंने खातर की तुसी कहोगे बेलर बारे भी? मैं तो कहना जी बहुत वधिया चीज़ है, पोल्यूशन वेखो जमा नहीं रह रहा। बाकी असं यह नहीं गल, असं पैसे नहीं किसी तो लै रहे आपके एरिए। ठीक है जी। असं जमा मुफ्त पराली चक रहे हैं हरेक किसान की। ओके, फ्री? हाँ जमा फ्री। सानू पिंड च कोई भी आस पास साडे जिले च कह रहे असीं किसी तो रुपया नहीं लै रहे बंदे का। ठीक है जी। ओके, असं चाहते हैं भी जोड़ा बंदा भी की ना लेंदे साढ़े तो पराली पराली बनावे अग ना लावे, असं फ्री चौदह वाहन साफ करके दें। ठीक है जी। तो पर फिर भी लोग नहीं थोड़े जे सुधर रहे। हाँ कई लोग पैसे पूसे लेंदे है जी, कई लई जांदे पर आप नहीं, ये काम ही नहीं चलाया। जो देंदे सी हाँ उन्होंने तो जरूर लाया आपकी, आप किसी तो रुपया नहीं मंगया नहीं जी, किसी ना किसी तो रुपया नहीं मंगया आपके पिंड। ठीक है, जिन्हें कोई इच्छा ना देंदा तो आपकी मर्जी, जो कोई इच्छा ना देंदा वो देंदे आ। ठीक है जी। जिवें हुण कई एरिए चलदे ही आ। ते आह अपने जी शिवराज ट्रैक्टर बारे दसो जी, ये किहड़ा मॉडल ट्रैक्टर? अच्छा जी, मैं वीडियो स्टॉप करके थोड़ा जिहा दसदा जावां कि भाई पराली दी गल करन दे आ, साडे पासे पराली नूं हल्ले भी अग लाई जांदी है। और जिहड़ी पैसे दे विच गल आ रही है, पैसे दा सीन कुछ इस तरह है कि कई एरिया दे विच पराली साढ़े पास विकती आ 8,000 नूं फी एकड़ पराली झोने की विकती आ, और एडवांस पैसे लोग तुहानूं दे जांदे आ, पराली चुक ले जांदे फॉरन, तुहाडा खेत वेला कर देंदे आ। जिहदे विच तुसीं बेलर वाले ला लो या जानवरों वाले ला लो, ये जानवरों नूं साढ़े पास ज़्यादातर जानवरों वाली अक्सरीयत जिहड़ी आ। बेलर वाला काम तो हुण शुरू हो रहा, बाकी ज़्यादा अक्सरीयत जिहड़ी उह बेलर वाली जिहड़ी आ काम सी, जानवरों वाले लोग ज़्यादा लै रहे साढ़े पास, क्योंकि जानवरों वाले लोग नहीं जिहड़ा मुल लैंदे, साढ़े पास अग ही लाई जांदी आ, थले दबण का कोई सीन नहीं। अग लाना सख्त पाबंदी है, इस दे बावजूद सारे ही खेत अग ला के जलाए जाते हैं, कोई एक भी खेत ऐसा नहीं जिहड़ा सुपरसीडर वगैरह या इदां दियां कोई अदर चीज़ा यूज करके तो दबाया जाता हो। 100% ही अग लाई जाती, लोग परचे पुरचे भोग लेंदे लेकिन अग ही लगाते हैं। बाकी अपना अगली वीडियो स्टार्ट करते हैं अगे इस तो। सुराज ट्रैक्टर है जी, ये है जी 19 मॉडल ट्रैक्टर है जी। पिछले 14 टायर च है, ये 14 दे टायर च है जी। ते ए वाला ए 16 दे चाहिए। ते एक इधर मूहरे आ जाओ इत्थे। ये दोनों ट्रैक्टर च मैनू कई किसान भरा बहुत बंदे ने लैने होंगे ट्रैक्टर, शिवराज दे थोनू पता है भी बहुत फैन है लोग। हाँ हाँ बिल्कुल। तो इन्हों दोनों चो बेस्ट कहड़ा है जी? इन्हों दोनों साढ़े हिसाब नाल तां ये ट्रैक्टर बेस्ट है 14 दे टायर वाला। 14 टायर वाला। हाँ जी। इहदे विच की प्रॉब्लम आउंदी है थोनू? प्रॉब्लम कुछ नहीं है, ट्रैक्टर दा आपदा वजन ही ज्यादा है ते टायर वड्डे है, ट्रैक्टर दबदा होणा वेट जा वेट जो अपने टायर वड्डे है वी लोग कहंदे आ वी दौड़े
मैं काफी बंद गल की ਵੀ ਸ਼ਵਰਾਜ ਜੇ ਤੁਸੀਂ ਲੈਣਾ ਤਾਂ 4 ਵੀਲ ਲੈਣਾ ਹੈਗਾ 14 ਦੇ ਟਾਇਰਾਂ ਚ ਤਾਂ ਹੀ ਮੈਂ ਤੁਹਾਨੂੰ ਹਾਂ ਵੈਰੀ ਗੁੱਡ ਟ੍ਰੈਕਟਰ ਲੋਕ ਭਾਲਦੇ ਫੁਰਤੀ ਬੰਦਾ ਬਹੁਤ ਸਹੀ ਗੱਲਾਂ ਕਰ ਰਿਹਾ ਹੈ ਟ੍ਰੈਕਟਰ ਚ ਫੁਰਤੀ ਬਹੁਤ ਆ ਇਹਦੇ ਨਾਲੋਂ ਇਹਦੇ ਨਾਲੋਂ ਇਹ ਥੋੜਾ ਜਿਹਾ ਮੱਠਾ ਚੱਲਣ ਵਾਲਾ ਇਹ ਦਬਦਾ ਵੀ ਰਹਿੰਦਾ ਜਿਆਦਾ ਦੇਖੋ ਅਸੀਂ ਤਾਂ ਵਾਉਣੇ ਆ ਸਲੋ ਗੇਰਾਂ ਸਾਨੂੰ ਤਾਂ ਐਂ ਦਾ ਵਾਹਣ ਚੰਗਾ ਪਵੇ ਠੀਕ ਹੈ ਜੀ ਅਸੀਂ ਉਹ ਚੀਜ਼ਾਂ ਨਹੀਂ ਵੇਂਦੇ ਵੀ ਕੀ ਨਾਲ ਟ੍ਰੈਕਟਰ ਐਂ ਹੋ ਰਿਹਾ ਇਹ ਵੀ ਤੁੰਨ ਕੇ ਐਵੇਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਮੋੜੇ ਨੇ ਸੱਚੀਆਂ ਗੱਲਾਂ ਕੀਤੀਆਂ ਸਾਰੀਆਂ ਸਹੀ ਹੈ ਸਹੀ ਹੈ ਓਕੇ 100% ਤਜਰਬਾ ਕਰ ਆਦਮੀ ਜਿਵੇਂ ਮਰਜ਼ੀ ਬਣੇ ਜਿਹੜੇ ਮਰਜ਼ੀ ਗੇਅਰ ਚਲਾਵੇ ਠੀਕ ਹੈ ਜੀ 14 ਟੇਰਾਂ ਵਾਲਾ 2 ਵੀ ਸਾਨੂੰ ਭਰਾਉਣੋ ਹੀ ਕਹੂੰਗਾ 4x4 ਤੇ ਜਾਣ ਦੀ ਐਡੀ ਕੋਈ ਜ਼ਰੂਰਤ ਨਹੀਂ ਆਪਾਂ ਨੂੰ ਲੋਗ ਇਹਨਾਂ ਦਾ ਕੰਮ ਕਰਨਾ ਤੇ ਫੇਰ ਲੋ ਜੋ ਕਿਉਂਕਿ ਮਾਰਕੀਟ ਵੀ ਜ਼ਿਆਦਾ ਇਹਦੇ ਮਾਰਕੀਟ ਵੀ ਜ਼ਿਆਦਾ ਹੈ ਬਾਕੀ ਇਹ ਕੰਮ ਡੀਜ਼ਲ ਦਾ ਖਰਚਾ ਇਹਦਾ ਨਾ ਇਹ ਦਬਦਾ ਵੀ ਨਹੀਂਗਾ ਨਹੀਂ ਨਹੀਂ ਦਬਦਾ ਦੂਗਾ ਹਾਂ ਇਹ ਥੋੜਾ ਜਿਹਾ ਕਿਉਂਕਿ ਇਹਦੇ ਟਾਇਰ ਵੱਡੇ ਹੈ ਇਹ ਦਬਦਾ ਰਹਿੰਦਾ ਟਰੈਕਟਰ ਇਹ ਕਿਉਂਕਿ ਟਾਇਰਾਂ ਦਾ ਜਿਹੜਾ ਇਹਦਾ ਇੰਜਨ ਦੇ ਹਿਸਾਬ ਨਾਲ ਟਾਇਰਾਂ ਦੇ ਹਿਸਾਬ ਨਾਲ 14 'ਚ ਜ਼ਿਆਦਾ ਸਕਸੈਸ ਹੈ ਇਹ ਟਰੈਕਟਰ ਤੇ ਆਪਣਾ ਜੀ ਅਰਜਨ ਕਿਵੇਂ ਚੱਲਦਾ ਜੀ ਇਹਦੇ ਬਾਰੇ ਦੱਸੋ ਇਹ ਤਾਂ ਜੀ ਪਤਾ ਹੀ ਹੈ ਤੁਹਾਨੂੰ ਵਧੀਆ ਚੱਲਦਾ ਜੀ ਤੇ ਇਹ ਜਿਹੜਾ ਪਰੇ ਖੜਾ ਜੀ ਸੋਨਾ ਲੀਕਾ ਤੇ ਉਦੋਂ ਪਰੇ ਜਿਹੜਾ ਉਹ ਕਿਹੜਾ ਮਾਡਲ ਟਰੈਕਟਰ ਹੈ ਜੀ ਉਹ ਹੈਗਾ ਜੀ 2007 ਮਾਡਲ ਇਹ ਆਹ ਵਾਲਾ 2007 ਮਾਡਲ ਹੈ ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਓਕੇ ਜੀ ਤੇ ਬੇਲਰਾਂ ਦੇ ਜਿਹੜੇ ਚੱਲਦੇ ਆ ਕਿਹੜੇ ਕਿਹੜੇ ਚੱਲਦੇ ਆ ਜੀ ਬੇਲਰਾਂ ਤੇ ਜੀ ਇੱਕ ਤਾਂ ਆਪਾਂ ਲਾਉਣੇ ਆ ਵੱਡੇ ਟਾਇਰਾਂ ਵਾਲਾ ਸ਼ਵਰਾਜ ਆ ਜੀ ਠੀਕ ਹੈ ਜੀ ਤੇ ਇੱਕ ਲਾਉਣੇ ਆ ਜੀ ਆਪਾਂ ਟਾਈਗਰ ਸੋਨਾ ਲੀਕਾ ਦਾ ਜਿਹੜਾ ਨਵਾਂ ਆ ਠੀਕ ਹੈ ਜੀ ਉਹ ਸਕੁਅਰ ਬੇਲਰ ਤੇ ਸਕੁਅਰ ਬੇਲਰ ਤੇ ਹਾਂ ਤੇ ਕੀ ਪਰਫਾਰਮੈਂਸ ਹੈ ਉਹਦੀ ਉਹਦੀ ਪਰਫਾਰਮੈਂਸ ਬਹੁਤ ਵਧੀਆ ਡੀਜ਼ਲ ਦਾ ਖਰਚਾ ਘੱਟ ਠੀਕ ਹੈ ਜੀ ਤੇ ਬਾਕੀ ਉਹਦੇ ਗੇਅਰ 3 ਬਣਾਤੇ ਟਰੈਕਟਰ ਦੇ ਓਕੇ ਜੀ ਉਹ ਕੀ ਲੈਣੇ ਦੇ ਹਾਈ ਲੋ ਮੀਡੀਅਮ ਕਰਤਾ ਉਹਦੇ ਕਰਕੇ ਟਰੈਕਟਰ ਨੂੰ ਕਲੱਚ ਨਹੀਂ ਦੇਣਾ ਪੈਂਦਾ ਠੀਕ ਹੈ ਜੀ ਇਹਦੇ ਨਾਲ ਬਹੁਤ ਫਰਕ ਪੈ ਗਿਆ ਓਕੇ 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 ਤੇ ਜਿਹੜਾ ਆਪਣੇ ਬੇਲਰ ਦਾ ਕੰਮ ਹੈ ਜੀ ਹਾਂਜੀ ਇਹ ਮੰਨ ਲਓ ਵੀ ਕਿੰਨਾ ਕੁ ਕੰਮ ਹੈ ਬੇਲਰ ਦਾ ਜਿਹੜਾ ਆਪਾਂ ਜੇ ਅਗਰ ਕੋਈ ਆਪਾਂ ਬੇਲਰ ਤੇ ਅੱਜ ਇਨਵੈਸਟ ਕਰ ਰਹੇ ਹਾਂ ਬਹੁਤ ਵਧੀਆ ਬਿਜ਼ਨਸ ਹੈ ਜੀ ਇਹ ਬੇਲਰ ਵਾਲਾ ਤੇ ਜੋ ਵੀ ਲੈਣਾ ਚਾਹੁੰਦੇ ਆ ਬੇਲਰਾਂ ਦਾ ਕੀ ਪ੍ਰੋਸੈਸ ਹੁੰਦਾ ਜੀ ਇਹਦਾ ਕੋਈ ਸਬਸਿਡੀ ਇਹਨਾਂ ਚੀਜ਼ਾਂ ਤੇ ਕੋਈ ਇਹਦੇ ਬਾਰੇ ਪਤਾ ਹੈ ਜੀ ਕੁਛ ਪਹਿਲਾਂ ਤਾਂ ਜਦੋਂ ਪਹਿਲੇ ਸਾਲ ਅਸੀਂ ਲਿਆ ਸੀ ਅੱਜ ਤੋਂ 1 ਸਾਲ ਪਹਿਲਾਂ ਹਾਂਜੀ ਉਦੋਂ 50% ਸਬਸਿਡੀ ਸੀਗੀ ਠੀਕ ਹੈ ਜੀ ਤੇ ਪਿਛਲੇ ਸਾਲ ਜਿਹੜਾ ਅਸੀਂ ਲਿਆ ਸੀਜ਼ਨ ਚੱਲਦੇ 'ਚ ਹਾਂਜੀ 2019 'ਚ ਹਾਂਜੀ ਉਦੋਂ ਇਹ 'ਤੇ ਕੋਈ ਸਬਸਿਡੀ ਨਹੀਂ ਸੀਗੀ ਠੀਕ ਹੈ ਜੀ ਐਤਕੀ ਫੇਰ ਕਹਿ ਰਹੇ ਵੀ ਸਬਸਿਡੀ ਦੇਣੀ ਆ ਹੁਣ ਠੀਕ ਹੈ ਜੀ ਵੇਖੋ ਹੁਣ ਨਿਕਲਦੀ ਆ ਕਿ ਨਹੀਂ ਪਰ ਇਹ ਬਿਨਾਂ ਸਬਸਿਡੀ ਤੋਂ ਵੀ ਕੋਈ ਮਾੜਾ ਨਹੀਂ ਆਪਦੇ ਪੈਸੇ ਪੂਰੇ ਕਰ ਜਾਂਦਾ ਪੂਰੇ ਕਰ ਜਾਂਦਾ ਮੰਨ ਲਓ ਜੀ ਜੇ ਆਪਾਂ ਅੱਜ ਵੱਡਾ ਬੇਲਰ ਲੈਨੇ ਆ 20-22 ਲੱਖ ਦਾ ਬੇਲਰ ਉਹਨੂੰ ਚਲਾਉਣ ਲਈ ਚਾਹੀਦਾ 90 HP ਟਰੈਕਟਰ ਉਹਨੂੰ ਜਿਹੜਾ ਇਹ ਵੀ ਇਹਦਾ ਹੈਗਾ ਰਾਉਂਡ ਬੇਲਰ ਆ ਇਹਦਾ ਹਾਂਜੀ ਨਿਊ ਹਾਲੈਂਡ ਦਾ ਨਹੀਂ ਜਿਵੇਂ ਅੱਜ ਜਿਹੜਾ ਚੱਲ ਰਿਹਾ ਹੈਗਾ ਕਲਾਸ਼ ਦਾ ਉਹਦੇ ਲਈ ਹਾਂ 90 HP ਚਾਹੀਦਾ ਆਪਾਂ 90 ਹਾਂਜੀ ਤੇ ਇਹ ਤਕਰੀਬਨ ਕੋਈ 3.5-3 ਕਵਿੰਟਲ ਦੀ ਗੱਠ ਬਣਾਉਂਦਾ ਹੋਊਗਾ ਜੀ ਇਹ ਵੇਖੋ ਜੀ ਇਹਦੀ ਨਾ ਇਹਦੇ ਸੈਟਿੰਗ ਹੋ ਜਾਂਦੀ ਹੈ ਘੱਟ ਵੱਧ ਦੀ ਇਹ ਘੱਟ ਵੱਧ ਵੀ ਹੋ ਜਾਂਦਾ ਕੋਈ 1.5 ਕਵਿੰਟਲ ਦੇ ਆਸ-ਪਾਸ ਹੋ ਜਾਂਦਾ ਤੇ ਜਿਹੜੇ ਆਪਣੇ ਦੂਜੇ ਬੇਲਰ ਕਿੱਥੇ ਖੜੇ ਆ ਜੀ ਸਕੁਅਰ ਉਹ ਆਪਣੇ ਦੂਜਾ ਘਰ ਆ ਪੁਰਾਣਾ ਇਧਰ ਠੀਕ ਹੈ ਜੀ ਉਧਰ ਆਪਾਂ ਲਾਈ ਦੇ ਸੰਪਰਕ ਓਕੇ ਜੀ ਹਾਂਜੀ ਇਹ ਇਹ ਹੈ ਜੀ ਬੇਲਰ ਹਾਂਜੀ ਇਹ BC5060 ਵਾਜ ਦੇ ਆ ਜੀ ਸਕੁਅਰ ਬੇਲਰ ਆ ਹਾਂਜੀ ਨਿਊ ਹਾਲੈਂਡ ਦੀ ਇਹ ਇਨ ਇਹ ਕਿੰਨਾ ਟਾਈਮ ਪਹਿਲਾਂ ਲਏ ਸੀ ਜੀ ਇਹ ਹੈਗਾ ਜੀ 18 ਮਾਡਲ ਹਾਂਜੀ ਤੇ ਉਹ ਐਤਕੀ 19 ਮਾਡਲ ਦੀਵਾਲੀ ਵਾਲੇ ਦਿਨ ਲਿਆ ਸੀ ਨਵਾਂ ਹਾਂ ਚੱਲਦੇ ਸੀ ਜੀ ਜਿਹੜੇ ਰੈਕਰ ਹੈ ਜੀ ਉਹ ਦੂਜੀ ਕੰਪਨੀ ਦੇ ਕਿਉਂ ਲਏ ਇਹਦੇ ਪਿੱਛੇ ਰੀਜ਼ਨ ਜੀ ਇਹ ਸਾਨੂੰ ਇਹਦੇ ਕਾਮਯਾਬ ਲੱਗੇ ਜੀ ਤੇ ਅੱਛਾ ਇੱਕ ਐਂ ਵੀ ਹੈ ਵੀ ਕਈ ਬੰਦੇ ਇਹ ਸੋਚਦੇ ਆ ਵੀ ਨਿਊ ਹਾਲੈਂਡ ਦਾ ਰੈਕਰ ਮਹਿੰਗਾ ਪੈਂਦਾ ਆਪਾਂ ਨੂੰ ਵੀ ਆਪਣਾ ਸਸਤਾ ਲੈ ਲਓ ਉਹਦੀਆਂ ਟੈਨਾ ਟੂਣਾ ਥੋੜੀ ਜਿਹੀ ਸਖਤ ਆ ਜਿਹੜੀ ਆਹ ਟੈਨ ਆ ਨਾ ਹਾਂਜੀ ਜਿਹੜੀ ਪਰਾਲੀ ਦੀ ਲਾਈਨ ਲਾਉਂਦੀ ਆ ਉਹ ਚੀਜ਼ ਥੋੜੀ ਸਖਤ ਆ ਤੇ ਉਹ ਕੋਈ ਵੀ ਵਿੱਚ ਚੀਜ਼ ਕਰੜੀ ਆ ਜਾਂਦੀ ਟੁੱਟਦੀ ਬਹੁਤ ਛੇਤੀ ਆ ਓਕੇ ਇਹ ਥੋੜੀ ਜਿਹੀ ਫੋਲਡੇਬਲ ਆ ਆ ਦੇਖੋ ਓਕੇ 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 ਇਹ ਫੋਲਡ ਹੋ ਜਾਂਦੀ ਆ ਠੀਕ ਹੈ ਬਾਕੀ ਇਹ ਮੈਨੂੰ ਲੱਗਦਾ ਵੀ ਉਹ ਕੁਛ ਇਦੋਂ ਕੋਸਟਲੀ ਵੱਧ ਪੈਂਦਾ ਕੰਮ ਦੋਨਾਂ ਨੇ ਇੱਕੋ ਹੀ ਕਰਨਾ ਇਹਨਾਂ ਨੇ ਇਹਨਾਂ ਨੇ ਕੰਮ ਤਾਂ ਬਹੁਤ ਕੋਈ ਜ਼ਿਆਦਾ ਕੋਈ ਇਹਨਾਂ ਦਾ ਵੱਡਾ ਕੰਮ ਨਹੀਂਗਾ ਹਾਂ ਇੱਕ ਬਿਲਡਰ ਆਪਣੇ ਦੇ ਨਾਲ ਦਾ ਬਿਜ਼ਨਸ ਹੈ ਇਹਦੇ ਨਾਲ ਦਾ ਬਿੱਲਾ ਬਿਜ਼ਨਸ ਨਾਲ ਦੀ ਮਸ਼ੀਨ ਸਾਡੇ ਪਾਕਿਸਤਾਨ 'ਚ ਵੀ ਆਈ ਹੈ ਜੀ ਬਹੁਤ ਦਿਨ ਖੜੀ ਰਹੀ ਹਾਲੈਂਡ ਕੋਲ ਪਰ ਤੋਂ ਵਾਪਸ ਚਲੀ ਗਈ ਵਿਆੜੀ ਆ ਸ਼ਹਿਰ ਦੇ ਸਾਡੇ ਕਿਸੇ ਨੇ ਖਰੀਦੀ ਆ ਜਿਹੜੀ ਹਾਲੈਂਡ ਦੀ ਰੈਡ ਕਲਰ ਦੀ ਪਿੱਛੇ ਪਈ ਹੈ ਉਹਨਾਂ ਦੀ ਸੰਭਾਲ ਬਹੁਤ ਆ ਇਹਦੋਂ 18 ਮਾਡਲ ਉਹ ਗੁਜਰਾਤ ਉਹ ਗੁਜਰਾਤ ਉੱਥੇ ਉਹ ਕਿਹੜੇ ਟਰੈਕਟਰ ਮਗਰਾ ਜੀ ਉੱਥੇ ਉਹ ਹੈਗਾ ਜੀ ਸੋਨਾ ਲੀਕਾ ਹੀ ਸੀਗਾ ਜੀ 58 HP ਓਕੇ ਤੇ ਆ ਕਰਤਾਰ ਦੀਆਂ ਕੰਬਾਈਨਾਂ ਜੀ ਇਹਨਾਂ ਬਾਰੇ ਵੀ ਚਾਨਣਾ ਪਾਓ ਜੀ ਆਓ
करतार ते विशाल विशाल भी कंबाइन ठीक है बहुत वधिया परफॉर्मेंस ये दो मशीन है जी ये तीजी अपनी उधर खड़ी है जी करली साइड तीन मशीन है ठीक है जी वो केड़ी है जी वो भी करतार है जी हां तीन मशीन करतार है ठीक है जी ते आहा की चीज है जी एदे बारे दसो आपा इधर दी आहा जी ये तूड़ी वाले ट्राले है जी ठीक है जी एदे च तीन ट्रालियां अपनियां नॉर्मल तूड़ी दियां पै जांदियां छोटियां छोटियां हां ठीक है जी इहदा फायदा बहुत है जी ਇਹਦੇ 'ਚ ਵਾਰ ਵਾਰ ਇੱਕ ਤਾਂ ਟਰਾਲੀ ਨਹੀਂ ਕੱਢਣੀ ਪੈਂਦੀ ਜਿਹਨੇ ਆਪਦੀ ਤੂੜੀ ਗੁੱਡ ਆਈਡੀਆ ਆ ਠੀਕ ਹੈ ਜੀ ਉਹਨੂੰ ਇਹ ਹੋਣਾ ਹੀ ਇਹਦਾ ਚਾਹੀਦਾ ਓਕੇ ਵਾਰ ਵਾਰ ਇੱਕ ਕਿਰਾਏ ਵਾਲੇ ਕੰਮ 'ਚ ਛੋਟੀਆਂ ਲੋਕ ਬਣਾਈ ਫਿਰਦੇ ਅਦਰਵਾਈਜ਼ ਹੋਣੀਆਂ ਵੱਡੀਆਂ ਚਾਹੀਦੀਆਂ ਕੱਢ ਕੇ ਪਾ ਕੇ ਫਿਰ ਲੈ ਕੇ ਜਾਣਗੇ ਡੀਜ਼ਲ ਦਾ ਖਰਚਾ ਵੱਧਦਾ ਬਿਲਕੁਲ ਇਹਨੂੰ ਇੱਕ ਨੂੰ ਹੀ ਭਰਨ 'ਚ ਉਹਨਾਂ ਟਾਈਮ ਲੱਗਦਾ ਠੀਕ ਕੱਢ ਕੇ ਲੈ ਜਾਈਦਾ ਤੇ ਆਪਦਾ ਓਕੇ ਓਕੇ ਇਹ ਦੋ ਦੋ ਟਰਾਲੇ ਤੁਹਾਡੇ ਹਾਂ ਇਹਨਾਂ ਦੇ ਜੈਕ ਲੱਗੇ ਆ ਜੀ ਠੀਕ ਹੈ ਜੀ ਆਪਦੀ ਆਪ ਥੱਲੇ ਲੈ ਜਾਂਦਾ ਠੀਕ ਹੈ ਜੀ ਤੇ ਕੋਈ ਇਹਦੇ 'ਚ ਕੋਈ ਭਗਾਈ ਹੈ ਨਹੀਂ ਲੇਬਰ ਦੀ ਓਕੇ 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 ਤੇ ਇਹ ਦੋਸਤੋ ਤੁਸੀਂ ਦੇਖਿਆ ਜੀ ਸਾਰਾ ਇਹਨਾਂ ਦਾ ਫਾਰਮ ਹੈ ਜਿਹੜਾ ਉਹ ਕਿਸ ਤਰ੍ਹਾਂ ਇਹ ਚਲਾਉਂਦੇ ਆ ਜੀ ਅਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਜੀ ਇਹ ਵੀ ਜ਼ਰੂਰ ਦੱਸਿਓ ਜੀ ਕੁਛ ਕੋਈ ਸਵਾਲ ਜਵਾਬ ਜੀ ਤੁਹਾਡੇ ਉਹ ਵੀ ਜ਼ਰੂਰ ਦੱਸਿਓ ਬਿਲਡਰਾਂ ਬਾਰੇ ਕਿਸੇ ਨੇ ਕੁਛ ਪੁੱਛਣਾ ਹੋਵੇ ਦੱਸਣਾ ਹੋਵੇ ਅਤੇ ਤੁਸੀਂ ਕਮੈਂਟ ਕਰਿਓ ਆਪਦਾ ਉਹਦੇ ਬਾਰੇ ਆਪਾਂ ਜ਼ਰੂਰ ਇਹਨਾਂ ਨਾਲ ਡਿਸਕਸ ਕਰਾਂਗੇ ਕਿਸੇ ਨੇ ਲੈਣੇ ਹੋਣ ਕਿਵੇਂ ਲੈ ਸਕਦੇ ਆਪਾਂ ਕੀ ਪ੍ਰੋਸੈਸ ਆ ਉਹਦਾ ਜੀ ਠੀਕ ਹੈ ਜੀ ਥੈਂਕਸ ਫਾਰ ਵਾਚਿੰਗ ਵੀਡੀਓ ਕਿਵੇਂ ਲੱਗੀ ਚੈਨਲ ਨੂੰ ਆਪਣੇ ਜ਼ਰੂਰ ਫੋਲੋ ਕਰਿਓ ਅਤੇ ਵੀਡੀਓ ਨੂੰ